ਬਾਜੀ ਜਲਦੀ ਦਿਓ ਯਾਰ। ਹਾਲਾ ਇਹ ਫੋਨ ਕਿਹਦਾ ਆ ਗਿਆ? ਹੈਲੋ। ਹਾਂਜੀ ਸਰਪੰਚ ਸਾਹਿਬ, ਕਿੱਥੇ? ਉਹ ਯਾਰ ਡਾਕਟਰ ਕੋਲ ਆਇਆ ਸੀ, ਛੋਟੇ ਨੂੰ ਖੰਘ ਛਿੜ ਗਈ ਯਾਰ ਸਾਡੇ ਵਾਲੇ ਨੂੰ। ਅੱਛਾ, ਤੇ ਉਹਨੂੰ ਯਾਰ ਦਵਾਈ ਦਵਾਣ ਆਇਆ ਸੀਗਾ ਯਾਰ। ਡਾਕਟਰ ਕੋਲ? ਹਾਂ ਬਸ ਦਵਾਈ ਜਾਂਦਾ ਯਾਰ। ਜਿਹੜੇ ਡਾਕਟਰ ਕੋਲ ਤੋਂ ਦਵਾਈ ਲੈਂਦਾ ਖੜਾ ਹੈ ਨਾ, ਉਹ ਡਾਕਟਰ ਦੇ ਸਾਹਮਣੇ ਹੀ ਅਸੀਂ ਖੜੇ ਆ। ਤੇ ਨਾਲੇ ਐਂ ਕਰ, ਆ ਜਿਹੜੀ ਖੰਘ ਵਾਲੀ ਬੋਤਲ ਹੈ ਨਾ, ਥੋੜੀ ਵੱਡੀ ਲੈ ਲਈ, ਸਾਡੇ ਤਿੰਨਾਂ ਨੂੰ ਵੀ ਖੰਘ ਲੱਗੀ। No.